हाँ जी, सब तो पहला सारे नु प्यार भरी सत श्री अकाल है जी। सो होप सारे उसी वधिया होंगे। सो अज बीइंग मीडिया है ना, मैं तुहाडे नाल अज गल करांगा हरदीप सिंह निजर बारे, है ना, जो चावया या इंटरनेशनल मीडिया दे विच गल करूंगा। सो दे विच कनाडा दा की रिव्यू एज आ इंडिया दा ते यूएस दा, खासकर की इहदे विच सारा सिस्टम आ, सो की हुण तक वापरिया आ ते की इहदा आउण वाला फ्यूचर आ, सो दे बारे आपां गल करांगे। पहला तो जो हरदीप सिंह निडर ये ब्रिटिश कोलंबिया है ना, जिदा ये जी घटना वापरी आ, सो तुसी बहुत सारे न्यूज चैनल देखे होने, जां तुसी सारे इंटरनेशनल मीडिया भी यदि न्यूज़ दे रहे हैं, जां तुहाडे जिहड़े लोकल न्यूज़पेपर ने या तुसी सोशल मीडिया दे थ्रू। सो इंडिया दे जिहड़े कुछ हिंदी चैनल ने या लो, है ना, सो उन्हां दा रिव्यू कुछ होर आ, उन्हां दे अकॉर्डिंग कुछ होर आ, ते जे आपां यूएस दे मीडिया देखिए, कनाडा दा या इंटरनेशनल मीडिया देखिए, तो उन्हां दे अकॉर्डिंग थोड़ा जिहा होर आ। सो बेसिकली आपां गल करिए इत्थे, ये जड़ी घटना वापरती है 18 जून नूं हुंदी आ, जड़ी सरी दे विच ब्रिटिश कोलंबिया जो कैनेडा दे विच आ। सो इहदे अकॉर्डिंग एक वाशिंगटन पोस्ट है अमेरिका दा, सो इहने एक आर्टिकल लिखिया, ते ये आर्टिकल दे विच इहनां ने काफी डीपली एक्सप्लेन किया भी ये घटना किदां वापरी, किदां हमलावर आउंदे आ, ते किदां उहनां कोल दो गड्डियां दा यूज करदे आ, किदां उत्थों उह निकल जाते हैं, उस तो बाद पुलिस उसके पर कितना इन्वेस्टिगेशन करती है। ये असल दे विच मसला शुरू होता जी जो जस्टिन ट्रूडो कनाडा के जो प्राइम मिनिस्टर, वो पार्लीमेंट के विच ये चीज बयान करते हैं भी जड़ी घटना वापरी आ हरदीप सिंह निजर की सरी के ब्रिटिश कोलंबिया के। सो उस जड़िया इंडियन एजेंसीज ने उन्हों का हथ आ। सो एक एडी वड्डी कंट्री का अज दे टाइम दे विच कैनेडा यूएसए कंट्रियां ने जिहड़ियां डेवलप कंट्रियां ने, है ना, सो इन दी अनाउंसमेंट है जिहड़ी पूरे वर्ल्ड वाइड ते सुनी जानी है ना, बड़े बड़े, क्योंकि इंग्लिश मीडिया दे विच जदों आ जांदी है न्यूज़ खासकर जदों, तो वो काफी ज्यादा हाईलाइट हो जाती है। सो इहदे विच वो अनाउंसमेंट करदा भी जिहड़ी सारी घटना है हरदीप सिंह निजर दी जिहड़ी ते अटैक होया, किल होया आ, वो सारा इंडियन एजेंसीज का ये हथ है। हालांकि जड़ियाँ इंडियन एजेंसीज ने या इंडिया के जो मिनिस्टर्स ने या इंडिया का जो मीडिया है, वो सारे चीज़ कहते हैं भी ये एक गलत हुआ, भी इदा का इंडिया के कोई रोल नहीं है, भी सारे ये चीज़ कर रहे हैं भी इंडिया ने गलत ब्लेम किया जा रहा है। सो ये इंडिया वालों रिव्यू है ना। सो हुण इहदे आप यूएस मीडिया का देख रहे हैं या यूएस का देख रहे हैं, जो वड्डे अधिकारी आ जो पोलीटिकल सिस्टम की गलबात है। पहला जी गल होंगी है जी सरी दे विच होंगी है, ये 18 जून की गल आ, ये जो वाशिंगटन पोस्ट उन्हें आर्टिकल लिखा, ये चीज़ उन्हें दसी आ भी ये घट्टो घट 6 बंदे एटलीस्ट 6 मैन सी जोड़े ये इनवॉल्व सके एक घटना अंजाम देने, ते 2 गड्डियां दसियां, 2 व्हीकल्स वर इनवॉल्व इन द किलिंग ऑफ 6 सेपरेस्ट लीडर हरदीप सिंह निजर। सो ये जी घटना वापरती है ये आउटसाइड हुई है, ये जिहड़ा गुरद्वारा दा गुरु नानक सिख गुरद्वारा इन सरी। सो जिहड़े 18 जून नूं डैथ हुंदी है उहनां दी, इन्हां ने इत्थों जिहड़ी एक वीडियो कैप्चर कीती है, अकॉर्डिंग टू वीडियो इहदे विच इन्हां ने रिव्यू लिखिया जिहड़ा ये आर्टिकल लिखिया होया, ते नाल दी नाल उत्थे इन्हां ने जिहड़े लोक ने कुछ विटनेस ने उहनां तों नाल वी गल्लबात कीती आ। सो उहनां सारिआं दा रिव्यू लिख के एक वाशिंगटन पोस्ट ने आर्टिकल लिखिया जिहड़ा कि सारे मीडिया दे विच काफ़ी वायरल हो गया आ, जिदा कि इंडिया का मीडिया भी इन्हू दिखा रहा है, ते सो सारे का है ना अपना अपना जिदा ला लो भी एक्सप्लेन करने का तरीका अलग अलग आंदा। बाकी मैं ये बारे अकॉर्डिंग जिन्ना मैं इनू रीड करे, जब मैं होर भी सारे आर्टिकल यूएस मीडिया दे देखे या न्यूज देखिया ने, अकॉर्डिंग तुम्हें दस रहा हाँ, ये जो घटना जो 18 होंगी 18 जून में आउटसाइड का गुरुद्वारा साहब के आउटसाइड, तो की घटना वापरती है ये इन्होंने एक 90 सैकेंड की जिन्होंने दसिया भी एक वीडियो कैप्चर की है 90 सैकेंड जिन्होंने लिखा भी सानू एक 90 सैकेंड की वीडियो जी रिकॉर्डेड वीडियो मिली है जिद सारा है ना तकरीबन जो भी इन्होंने ये चीज़ भी इन्होंने दसी भी की होया जदों जो हरदीप सिंह निजर सीगा जदों ये गुरुद्वारा साहब तो यदि एज जी अकॉर्डिंग 45 दसी जा रही है जो वाशिंगटन पोस्ट के इन्होंने लिखा हुआ है। इन्हू पहला ही थ्रैट सी, तो यदि फैमिली ने जिंदा किया इन्हू पहला भी काफ़ी ज़्यादा थ्रैट सके, क्योंकि ये जी जो प्रेजिडेंट सीगा खालिस्तान मूवमेंट जी चलती है खालिस्तान की, वो ये प्रेजिडेंट सीगा
ਇਹਦੇ ਵਿੱਚ ਇੱਕ ਮੁੱਦਾ ਖਾਲਿਸਤਾਨ ਦਾ ਵੀ ਕਾਫੀ ਜ਼ਿਆਦਾ ਇਸ਼ੂ ਆ ਰਿਹਾ ਵੀ ਖਾਲਿਸਤਾਨ ਇਹ ਇੰਡੀਪੈਂਡੈਂਟ ਸਟੇਟ ਦੀ ਜਾਂ ਇੰਡੀਪੈਂਡੈਂਟ ਕੰਟਰੀ ਦੀ ਇਹ ਮੰਗ ਕਰਦਾ ਸੀ, ਸੋ ਉਹਦੇ ਅਕੋਰਡਿੰਗ ਇਹਨੂੰ ਥ੍ਰੈਟ ਸੀਗਾ। ਇਹਦੇ ਵਿੱਚ ਕੀ ਹੁੰਦਾ ਜਦੋਂ ਇਹ ਘਟਨਾ ਵਾਪਰਦੀ ਆ ਤਾਂ ਆਊਟਸਾਈਡ ਦੇ ਤਾਂ ਕੀ ਹੁੰਦਾ ਵੀ ਜਦੋਂ ਹਰਦੀਪ ਸਿੰਘ ਆ ਜਿਹੜਾ ਉਲੀਜਰ ਆ ਉਹ ਬਾਹਰ ਨਿਕਲਦਾ ਹੈ ਗੁੱਲੋ ਸਾਹਿਬ ਤੋਂ, ਤਾਂ ਆਪਣੇ ਟਰੱਕ ਦੇ ਵਿੱਚ ਬੈਠ ਕੇ ਜਦੋਂ ਟਰੱਕ ਆ ਉਹ ਲੈ ਕੇ ਨਿਕਲਦਾ ਤਾਂ ਇੱਕ ਵਾਈਟ ਕਲਰ ਦੀ ਸੈਡਾਨ ਗੱਡੀ ਹੁੰਦੀ ਆ ਜਿਹੜੀ ਉਹਨੂੰ ਫੋਲੋ ਕਰਦੀ ਹੈ ਨਾ, ਫੋਲੋ ਕਰਦੀ ਹੈ ਤੇ ਕੁਛ ਥੋੜ੍ਹਾ ਜਿਹਾ ਅੱਗੇ ਜਾ ਕੇ ਉਹ ਉਹਦੇ ਅੱਗੇ ਸਟਾਪ ਕਰ ਦਿੰਦੀ ਹੈ, ਜਿਹਦੇ ਵਿੱਚੋਂ ਦੋ ਹਮਲਾਵਰ ਉਤਰਦੇ ਨੇ ਤੇ ਉਹ ਗੱਡੀ ਵੱਲ ਮੂੰਹ ਨਾਲ ਸੇਮ ਉਹਦੇ ਵੱਲ ਆਉਂਦੇ ਨੇ ਤੇ ਆਉਂਦੇ ਨੇ ਤੇ ਉੱਥੇ ਆ ਕੇ ਘੱਟੋ ਘੱਟ 50 ਰਾਉਂਡ ਆ ਜਿਹੜੇ ਅਕੋਰਡਿੰਗ ਵੀ ਐਟਲੀਸਟ 50 ਰਾਉਂਡ ਜਿਹੜਾ ਹੈ ਨਾ ਉਹ ਫਾਇਰਿੰਗ ਕਰਦੇ ਆ ਤੇ ਉਹਦੇ ਵਿੱਚੋਂ ਕਾਫੀ ਜ਼ਿਆਦਾ ਜਿਹੜਾ ਹਰਦੀਪ ਸਿੰਘ ਨੇ ਜਿਹੜਾ ਉਹਨੂੰ ਲੱਗਦੇ ਨੇ, ਹਿੱਟ ਹੋ ਜਾਂਦੇ ਨੇ ਤੇ ਉਹ ਆਲਮੋਸਟ ਜਦੋਂ ਬੰਦੇ ਦੇ ਨੇ ਬੁਲਟਸ ਲੱਗਦੇ ਤਾਂ ਉਹ ਗਿਰ ਜਾਂਦਾ ਹੈ ਹਨਾ, ਤੇ ਜਦੋਂ ਗਿਰਦਾ ਆ ਤਾਂ ਜਿਹੜੇ ਦੋ ਇਹ ਬੰਦੇ ਨੇ ਇਹ ਦੋਨੇ ਬੰਦੇ ਇੱਕ ਇਹਨਾਂ ਦੇ ਵਿੱਚ ਦੋ ਦੋ ਵਿਟਨੈਸ ਦੇ ਵੀ ਨਾਮ ਦੱਸੇ ਨੇ ਵੀ ਇਹ ਜਿਹੜੇ ਵਿਟਨੈਸ ਆ ਜਦੋਂ ਇਹ ਫਾਇਰਿੰਗ ਹੁੰਦੀ ਆ ਤਾਂ ਵਿਟਨੈਸ ਇੱਕ ਜਿਹੜਾ ਇੱਕ ਵਿਟਨੈਸ ਆ ਉਹ ਇਹਨੂੰ ਦੱਸਦਾ ਵੀ ਜਿਹੜਾ ਪਹਿਲਾਂ ਪਹਿਲਾਂ ਪਹਿਲੇ ਵਿਟਨੈਸ ਬਾਰੇ ਤੁਹਾਨੂੰ ਦੱਸਦਾ ਵੀ ਜਿਹੜਾ ਪਹਿਲਾ ਵਿਟਨੈਸ ਆ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਵੀ ਜੇ ਫਾਇਰ ਅਬਾਊਟ 50 ਬੁਲਟਸ ਲੱਗੇ ਨੇ, 34 ਹਿੱਟ ਨੇਜਰ, ਇਹਦੇ ਵਿੱਚ ਇਹਨੇ ਲਿਖਿਆ ਵੀ 34 ਬੁਲਟ ਆ ਜਿਹੜੇ ਉਹ ਨੇਜਰ ਨੂੰ ਵੱਜੇ ਸੀਗੇ। ਸੋ ਜਦੋਂ ਇੰਨੇ ਬੁਲਟਸ ਵੱਜਦੇ ਆ ਤਾਂ ਉਹਦੇ ਬਲੱਡ ਜਿਹੜਾ ਨਿਕਲ ਜਾਂਦਾ ਆ ਹਨਾ, ਤਾਂ ਉੱਥੇ ਨੇੜੇ ਇੱਕ ਗੁਰਦੁਆਰਾ ਸਾਹਿਬ ਦੇ ਕੋਈ ਪਾਰਕ ਦੱਸੀ ਜਾ ਰਹੀ ਆ ਉੱਥੇ ਕੋਈ ਜਿਹੜਾ ਆਪਣਾ ਪੰਜਾਬੀ ਭਰਾ ਲਾ ਲਓ ਵੀ ਮਲਕੀਤ ਸਿੰਘ ਹਨਾ ਜਾਂ ਮਲਕੀਤ ਸਿੰਘ ਦੀ ਇਹਦੇ ਵਿੱਚ ਗੱਲ ਕੀਤੀ ਗਈ ਹੈ ਤੇ ਇੱਕ ਹੋਰ ਮੁੰਡਾ ਆ ਸਿੰਘ ਤੇ ਉਹ ਉੱਥੇ ਪਲੇ ਕਰ ਰਹੇ ਹੁੰਦੇ ਆ, ਸੌਕਰ ਪਲੇ ਕਰਦੇ ਆ, ਦੋਹਾਂ ਦਾ ਅਲੱਗ ਅਲੱਗ ਰੋਲ ਇਹਨਾਂ ਦਿਖਾਇਆ ਜਿੰਨਾ ਇਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਦਿਖਾਇਆ। ਉਹ ਬੰਦਾ ਕੀ ਦੇਖਦਾ ਵੀ ਜਦੋਂ ਗੋਲੀਆਂ ਵੱਜੀਆਂ ਨੇ ਮਲਕੀਤ ਸਿੰਘ ਦੀ ਜਿਹੜੀ ਵਿੱਚ ਇਹਨਾਂ ਨੇ ਲਿਖੀ ਆ ਵੀ ਜਿਹੜਾ ਉੱਥੇ ਦੋ ਬੰਦੇ ਹੁੱਡੀਆਂ ਪਾਈਆਂ ਜਾਂ ਉਹ ਭੱਜ ਰਹੇ ਨੇ ਹਨਾ, ਸੋ ਜਦੋਂ ਉਹਨਾਂ ਨੂੰ ਦੇਖਦਾ ਤਾਂ ਉਹ ਅੱਗੇ ਜਾ ਕੇ ਇੱਕ ਕੈਮਰੀ ਸਿਲਵਰ ਕਾਰ ਦੀ ਕੈਮਰੀ ਦੇ ਵਿੱਚ ਉਹ ਬਹਿ ਜਾਂਦਾ ਉਹਨਾਂ ਜਿਹੜੀ ਗੱਡੀ ਆ ਤੇ ਉੱਥੋਂ ਉਹ ਨਿਕਲ ਜਾਂਦੇ ਨੇ। ਸੋ ਮਲਕੀਤ ਸਿੰਘ ਨੇ ਇਹ ਚੀਜ਼ ਇਹਨਾਂ ਨੂੰ ਦੱਸੀ ਹੈ ਜਿੱਦਾਂ ਇਹਨਾਂ ਨੇ ਇਹਦੇ ਵਿੱਚ ਲਿਖਿਆ। ਤੇ ਇੱਕ ਹੋਰ ਇਹਨਾਂ ਨੇ ਵਿਟਨੈਸ ਦੀ ਵੀ ਗੱਲ ਕੀਤੀ ਹੈ ਵੀ ਇੱਕ ਵਿਟਨੈਸ ਉੱਥੇ ਆਉਂਦਾ ਆ ਤਾਂ ਜਦੋਂ ਹਰਦੀਪ ਸਿੰਘ ਨਿੱਜਰ ਨੂੰ ਦੇਖਦਾ ਆ ਵੀ ਉਹ ਪਹਿਲਾਂ ਤਾਂ ਸੋਚਦਾ ਵੀ ਜਦੋਂ ਗੋਲੀਆਂ ਖੇਡ ਰਿਹਾ ਹੁੰਦਾ ਉਹ ਸ਼ੌਕਰ ਖੇਡ ਰਿਹਾ ਹੁੰਦਾ ਵੀ ਸ਼ਾਇਦ ਇਹ ਫਾਇਰਵਰਕਸ ਨੇ ਹਨਾ ਵੀ, ਪਰ ਉਹ ਉੱਥੇ ਆਉਂਦਾ ਆ, ਆਉਣ ਤੋਂ ਬਾਅਦ ਦੇਖਦਾ ਵੀ ਉਹਦੇ ਕਾਫੀ ਜ਼ਿਆਦਾ ਗੋਲੀਆਂ ਵੱਜੀਆਂ ਹੋਈਆਂ ਨੇ। ਸੋ ਇਹ ਸਾਰੀ ਘਟਨਾ ਤੋਂ ਬਾਅਦ ਉਹ ਜਿਹੜੇ ਨਿਕਲ ਜਾਂਦੇ ਆ, ਜਦੋਂ ਇਹ ਘਟਨਾ ਵਾਪਰ ਜਾਂਦੀ ਆ ਤਾਂ ਉਹ ਜਿਹੜਾ ਹਰਦੀਪ ਸਿੰਘ ਨਿੱਜਰ ਆ ਉਹ ਡੈਡ ਹੋ ਜਾਂਦਾ। ਉਹ ਤੋਂ ਬਾਅਦ ਪੁਲਿਸ ਵੀ ਉੱਥੇ ਪਹੁੰਚਦੀ ਆ, ਸੋ ਪੁਲਿਸ ਉਹਦੇ ਬਾਰੇ ਇਨਵੈਸਟੀਗੇਸ਼ਨ ਕਰਦੀ ਆ ਵਟ ਐਵਰ ਜੋ ਵੀ ਹੈਨਾ ਹੁੰਦਾ ਆ। ਉਹ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਆ, ਜਿਹੜੀ ਕੈਮਰੀ ਆ ਉਹਦੀ ਪਛਾਣ ਲਈ ਲੋਕਾਂ ਤੋਂ ਹੈਲਪ ਮੰਗਦੀ ਆ ਜਾਂ ਲੋਕਾਂ ਤੋਂ ਹੈਲਪ ਮੰਗਦੀ ਆ ਸਾਰੀਆਂ ਚੀਜ਼ਾਂ ਲਈ ਵੀ ਜਿਹੜੇ ਬੰਦੇ ਆ ਇਹ ਸਾਨੂੰ ਪਛਾਣ ਵਿੱਚ ਮਦਦ ਕੀਤੀ ਜਾਵੇ। ਸੋ ਸਾਰਾ ਕੁਝ ਜੋ ਵਾਪਰਦਾ ਉਹਨਾਂ ਦੀ ਹੈਨੀ ਕਾਰਵਾਈ ਆ। ਜਦੋਂ ਜਸਟਿਨ ਟਰੂਡੋ ਦੀ ਗੱਲ ਕਰਾਂ, ਜਦੋਂ ਉਹਨਾਂ ਨੇ ਅਨਾਊਂਸਮੈਂਟ ਕੀਤੀ ਆ ਜਾਂ ਉਹ ਤੋਂ ਬਾਅਦ US ਦੇ ਵਿੱਚ US ਮੀਡੀਆ ਦੇ ਵਿੱਚ ਵੀ ਕੁਐਸਚਨ ਪੁੱਛੇ ਜਾਂਦੇ ਨੇ ਹਨਾ US ਦੇ ਜਿਹੜੇ ਅਧਿਕਾਰੀ ਨੇ, ਸੋ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਵੀ ਇਹ ਜਿੰਨਾ ਕਿ ਜਿੰਨੇ ਆਰਟੀਕਲ ਲਿਖ ਰਹੇ ਨੇ ਉਹ ਚੀਜ਼ ਦੱਸ ਰਹੇ ਨੇ ਵੀ 5 ਕੰਟਰੀਆਂ ਦਾ ਇੱਕ ਲਾਈਨ ਸਾਫ ਖੁਫੀ ਆ, ਏਜੰਸੀਜ਼ ਹੁੰਦੀਆਂ ਨੇ ਜਿਹਦੇ ਵਿੱਚ US ਆ, ਕੈਨੇਡਾ ਆ, ਨਿਊਜ਼ੀਲੈਂਡ, UK ਤੇ ਆਸਟ੍ਰੇਲੀਆ, ਇਹਨਾਂ ਨੇ ਇੱਕ ਸੰਗ ਬਣਾਇਆ ਇਹ ਕੋਈ ਵੀ ਇੱਦਾਂ ਦੀ ਘਟਨਾ ਵਾਪਰਦੀ ਆ ਉਹਨਾਂ ਨੇ ਕੈਨੇਡਾ ਨੂੰ ਪ੍ਰੋਪਰ ਪ੍ਰੂਫ ਦਿੱਤੇ ਨੇ ਵੀ ਇਹ ਜਿਹੜੀ ਘਟਨਾ ਉਹ ਇੱਦਾਂ ਵਾਪਰੀ ਆ ਤੇ ਇਹਦੇ ਵਿੱਚ ਇਹ ਏਜੰਸੀਆਂ ਦਾ ਹੱਥ ਆ। ਤੇ US ਦਾ ਇਹਦੇ ਵਿੱਚ ਇਹ ਬਿਆਨ ਆਉਂਦਾ ਵੀ ਜਿਹੜਾ ਇੰਡੀਆ ਆ ਉਹਨੂੰ ਕੈਨੇਡਾ ਦੇ ਨਾਲ ਰਲ ਕੇ ਇਨਵੈਸਟੀਗੇਸ਼ਨ ਕਰ ਦੇਣ ਕਰਨ ਚਾਹੀ ਕਰਨੀ ਚਾਹੀਦੀ ਆ, ਮਤਲਬ ਰਲ ਕੇ ਉਹਨਾਂ ਨੂੰ ਜੋ ਕੈਨੇਡਾ ਕਹਿ ਰਿਹਾ ਆ ਉਹਨੂੰ ਸੁਣਨਾ ਚਾਹੀਦਾ ਆ ਉਹਨਾਂ ਦੇ ਪ੍ਰੂਫਸ ਨਾਲ, ਤੇ ਉਹਨਾਂ ਨੂੰ ਅੱਗੇ ਕਾਰਵਾਈ ਕਰਨ ਦੇਣੀ ਚਾਹੀਦੀ ਆ ਤਾਂ ਕਿ ਜਿਹੜਾ ਸੱਚ ਆ ਉਹ ਦੁਨੀਆ ਦੇ ਸਾਹਮਣੇ ਆ ਸਕੇ। ਜੇ ਇਹ ਕਿਸੇ ਇੰਡੀਅਨ ਏਜੰਸੀ ਦੇ ਵਿੱਚ ਕੰਟੈਕਟ ਆ ਤਾਂ ਉਹ ਵੀ ਸਾਹਮਣੇ ਆ ਸਕੇ, ਜੇ ਨਹੀਂ ਵੀ ਹੈਗਾ ਤਾਂ ਆਖਿਰਕਾਰ ਉਹਨਾਂ ਨੂੰ ਇਨਵੈਸਟੀਗੇਸ਼ਨ ਕੀਤੀ ਜਾਣੀ ਚਾਹੀਦੀ ਹੈ, ਇਹ ਚੀਜ਼ ਇਹਦੇ ਵਿੱਚ ਐਟਲੀਸਟ ਸਮਝ ਆਉਂਦੀ ਹੈ। ਤੇ ਸਾਰਾ ਸੋਸ਼ਲ ਮੀਡੀਆ ਜਾਂ ਸਾਰੇ ਜਿੰਨੇ ਵੀ ਵੱਡੇ ਵੱਡੇ ਨਿਊਜ਼ ਚੈਨਲ ਨੇ, US ਤੇ ਲਾ ਲਓ ਫੋਕਸ ਨਿਊਜ਼, ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਸ, CNN, ਹੋਰ ਵੀ ਜਿੰਨੇ ਹੈ ਨਾ ਵਟ ਐਵਰ ਤੁਸੀਂ ਪੂਰੇ ਵਰਲਡ ਦੇਖ ਸਕਦੇ ਹੋ ਜਾਂ ਗਾਰਡੀਅਨ, ਸੋ ਸਾਰੇ ਗੱਲ ਕਰਦੇ ਨੇ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਇੱਕ ਤਰ੍ਹਾਂ ਦੀ ਅਲੱਗ ਅਲੱਗ ਤਰੀਕੇ ਨਾਲ ਪੇਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇੰਡੀਆ ਦਾ ਰਿਵਿਊ ਦੇਖਿਆ ਤੇ ਇੰਡੀਆ ਵੱਲੋਂ ਇਹ ਚੀਜ਼ ਨੂੰ ਜਿਹੜਾ ਦਿਖਾਇਆ ਗਿਆ ਵੀ ਕੈਨੇਡਾ ਜਸਟ ਕੈਨੇਡਾ ਵੱਲੋਂ ਇੱਦਾਂ ਦੇ ਕੋਈ ਵੀ ਜਿਹੜੇ ਸਾਨੂੰ ਪ੍ਰੂਫ ਆ ਉਹ ਨਹੀਂ ਦਿੱਤੇ ਗਏ। ਹਾਲਾਂਕਿ ਕੈਨੇਡਾ ਵੱਲੋਂ ਜਾਂ ਨਿਊਜ਼ ਪੇਪਰ ਆਰਟੀਕਲ ਇਹ ਲਿਖ ਰਹੇ ਨੇ ਵੀ G20 ਸੰਮੇਲਨ ਦੇ ਵਿੱਚ ਜਿਹੜੇ ਜਸਟਿਨ ਟਰੂਡੋ ਨੇ ਉਹਨਾਂ ਦੀ ਗੱਲਬਾਤ ਇਹਨਾਂ ਨਾਲ ਕੀਤੀ ਆ। ਹਾਲਾਂਕਿ ਜਦੋਂ ਕੋਈ ਕੰਟਰੀ ਕਿਸੇ ਤੇ ਐਡੀ ਵੱਡੀ ਕੰਟਰੀ ਤੇ ਕੋਈ ਬਲੇਮ ਲੱਗਦਾ ਤਾਂ ਪਹਿਲਾਂ ਉਹ ਪ੍ਰੂਫਸ ਉਹ ਆਪਣੇ ਕਲੈਕਟ ਕਰਦੇ ਆ ਤਾਂ ਕਿ ਉਹ ਉਹਨੂੰ
ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾ ਸਕੇ। ਸੋ ਮੇਨ ਐਂਡ ਤੇ ਹੁਣ ਇਹਦਾ ਰਿਜ਼ਲਟ ਇਹ ਨਿਕਲਦਾ ਵੀ ਕੈਨੇਡਾ ਤੇ ਇੰਡੀਆ ਦੇ ਜਿਹੜੇ ਇੱਕ ਦੂਜੇ ਦੇ ਨਾਲ ਸੰਬੰਧ ਸੀਗੇ ਉਹ ਅੱਗੇ ਨਾਲੋਂ ਹਨਾ ਥੋੜੇ ਖਰਾਬ ਹੋ ਗਏ ਨੇ। ਸੋ ਐਟਲੀਸਟ ਐਂਡ ਆਫ ਦਾ ਡੇ ਇਹ ਚੀਜ਼ ਹੋਣੀ ਹੈ ਵੀ ਇਨਵੈਸਟੀਗੇਸ਼ਨ ਕਰਨੀ, ਇਹਨਾਂ ਨੂੰ ਰਲ ਕੇ ਹੀ ਇਨਵੈਸਟੀਗੇਟ ਕਰਨੀ ਪੈਣੀ ਹੈ। ਬਟ ਇੱਕ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਐਡੀ ਵੱਡੀ ਬਰੀਫਿੰਗ ਦੇਣੀ ਤੇ ਪੂਰੇ ਮੀਡੀਆ ਦੇ ਵਿੱਚ ਇਹ ਚੀਜ਼ਾਂ ਫੈਲ ਜਾਣੀਆਂ, ਤਾਂ ਖਾਲਿਸਤਾਨ ਦਾ ਜਿਹੜਾ ਇਸ਼ੂ ਆ ਉਹ ਦੁਬਾਰਾ ਉੱਠ ਕੇ ਸਾਹਮਣੇ ਆਉਣਾ। ਸੋ ਇਹ ਕਾਫੀ ਵੱਡੀ ਨਿਊਜ਼ ਜਿਹੜੀ ਚੱਲ ਰਹੀ ਸੀ, ਮੈਂ ਉਹਦੇ ਬਾਰੇ ਥੋੜ੍ਹਾ ਤੁਹਾਨੂੰ ਡੀਪਲੀ ਗੱਲਬਾਤ ਕਰਨੀ ਸੀ। ਹੋਪਲੀ ਇਹਦਾ ਫਿਊਚਰ ਅੱਗੇ ਸਹੀ ਹੋਵੇ ਜਾਂ ਪ੍ਰੋਪਰ ਜਿਹੜਾ ਜੋ ਵੀ ਇਹਦੇ ਲਈ ਜ਼ਿੰਮੇਵਾਰ ਉਹ ਸਾਹਮਣੇ ਆ ਸਕੇ। ਸੋ ਆਪਾਂ ਤਾਂ ਇਹੀ ਆਸ ਰੱਖਦੇ ਹਾਂ, ਬਾਕੀ ਦੇਖਦੇ ਹਾਂ ਇਹਦਾ ਫਿਊਚਰ ਕੀ ਰਹਿੰਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।